राष्ट्रीय कानूनी सेवाएं अथॉरिटी और पंजाब कानूनी सेवाएं अथॉरिटी के निर्देशों मुताबिक जिला और सेशन जज कम चेयरमैन जिला कानूनी सेवाएं अथॉरिटी रुपिंदर जीत चहल की अगुवाई में आज़ादी के 75वें वर्ष को समर्पित आज़ादी के अमृत महोत्सव के तहत पैन इंडिया अवेयरनेस और आउटरीच प्रोग्रामों के अंतर्गत जिला स्तरीय लीगल एड कैंप का आयोजन लायलपुर खालसा कॉलेज जलंधर में किया गया। इस अवसर पर जिला और सेशन जज रुपिंदर जीत चहल बतौर मुख्य मेहमान शामिल हुए। इस कैंप में विभिन्न विभागों की तरफ से अलग अलग स्कीमों से संबंधित स्टॉल लगाए गए, जिसके अंतर्गत कोरोना कारण अनाथ हुए 10 बच्चों को मौके पर ही पेंशनें लगाई गई। इसके अलावा घर घर रोजगार योजना के अंतर्गत 5 व्यक्तियों को नौकरी के नियुक्ति पत्र जिला और सेशन जज रुपिंदर जीत चहल की तरफ से सौंपे गए। कैंप के दौरान 5 जरूरतमंद अंगहीन व्यक्तियों को व्हीलचेयर और 5 जरूरतमंद महिलाओं को मौके पर ही सिलाई मशीनें भी उपलब्ध करवाई गई। इस अवसर पर अतिरिक्त जिला जज मनजिंदर सिंह, डॉ. गगनदीप कौर, सीजेएम कम सचिव जिला कानूनी सेवाएं अथॉरिटी जलंधर और श्री अमित कुमार गर्ग सीजेएम उपस्थित थे। इस दौरान रुपिंदरजीत चहल ने बताया कि उक्त कार्यक्रमों के अंतर्गत जिला जलंधर के सभी गांवों के साथ साथ स्कूलों और कॉलेजों में भी निशुल्क कानूनी सहायता स्कीमों का प्रचार 2 अक्टूबर से 14 नवंबर तक पैनल के वकीलों, पैरालीगल वॉलंटियरों, स्कूलों कॉलेजों के मुखियों, आंगनबाड़ी वर्करों, आशा वर्करों के द्वारा किया जा रहा है। इस अवसर पर कॉलेज के विद्यार्थियों की तरफ से कानूनी सहायता और लोक अदालतों की महत्ता पेश करती इस किट भी विशेष तौर पर करवाई गई। डॉक्टर जी एस समरा, डॉक्टर गगनदीप कौर, डॉक्टर सुरेंद्र जगन्नाथ के अलावा अलग अलग विभागों के अधिकारी और कर्मचारी भी उपस्थित थे। जलंधर से पंकज शर्मा की रिपोर्ट, दैनिक सवेरा। Program we have organized a legal services camp at this Lailpur Khalsa College and ethe bachiyan ne nukkar natak karke free legal aid kede kede lok haqdar ne who are entitled to free legal aid through assi nukkar natak assi spread karan di koshish kiti and also like ethe number of stalls in collaboration with the government assi lagaye hage so that jehdiyan schemes de tehat vad to vad lok unna da fayda le sakan so this camp is going to go till up to 14th November so sada hi ਹੋਏਗਾ ਟੂ ਰੀਚ ਹਰ ਇੱਕ ਪਿੰਡ ਤੱਕ ਪਹੁੰਚਣਾ, ਮੈਕਸੀਮਮ ਅਵੇਅਰਨੈਸ ਕਰਨੀ, ਟੂ ਸਪਰੈਡ ਯੂ ਨੋ ਲਾਈਕ ਹੂ ਆਰ ਇੰਟਾਈਟਲਡ ਫੋਰ ਫਰੀ ਲੀਗਲ ਏਡ ਐਂਡ ਆਰ ਟੋਲ ਫਰੀ ਨੰਬਰ 1968। ਬੇਸਿਕਲੀ ਇਟ ਵਾਜ਼ ਅਬਾਊਟ ਫੋਰ ਦੀਜ਼ ਐਸ ਜਿਵੇਂ ਹੁਣ ਇਹਨਾਂ ਨੇ ਸਰਬ ਸਿੱਖਿਆ ਅਭਿਆਨ ਦੇ ਤਹਿਤ ਜਿਹੜਾ ਲਗਾਇਆ ਹੋਇਆ ਹੈਗਾ ਐਂਡ ਸਖੀ ਸੈਂਟਰ ਹੈਗਾ, ਦੈਟਸ ਵੈਰੀ ਆਈ ਐਮ ਵੇਅਰਿੰਗ ਦੈਟ ਬੈਜ ਆਲਸੋ, ਹੈ ਨਾ, ਕਿ ਜਸਟ ਟੂ ਵੁਮਨ ਦੇ ਰਾਈਟਸ ਨੂੰ ਲੈ ਕੇ ਜਿਹੜਾ ਹੈਗਾ, ਸੋ ਇਟਸ ਲਾਈਕ ਨੰਬਰ ਆਫ ਐਕਟੀਵਿਟੀਜ਼ ਆਰ ਹੇਅਰ, ਹੈ ਨਾ। ਦੇ ਪੈਨਲ ਸਾਡੇ ਸੈਕਟਰੀ ਸਾਹਿਬ ਗਗਨ ਬੜਾ ਐਕਟਿਵਲੀ ਪਾਰਟੀਸੀਪੇਟ ਕਰ ਰਹੇ ਹਨ। ਦੈਨ ਵੀ ਹੈਵ ਪੈਨਲ ਲੋਇਰਸ, ਵੀ ਹੈਵ PLVs ਐਂਡ ਆਫਕੋਰਸ ਜਿਵੇਂ ਹੁਣੇ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਲਾਇਲਪੁਰ ਖਾਲਸਾ ਕਾਲਜ ਇਹਨਾਂ ਦੇ ਬੱਚਿਆਂ ਨੇ ਹੀ ਅੱਜ ਨੁੱਕੜ ਨਾਟਕ ਕੀਤਾ, ਸੋ ਅਸੀਂ ਪੂਰੀ ਸੁਸਾਇਟੀ ਨੂੰ ਨਾਲ ਲੈ ਕੇ ਚੱਲ ਰਹੇ ਹੈਗੇ ਹਾਂ। ਸੋ ਦੈਟ ਬਿਕੋਜ਼ ਜਿਵੇਂ ਆਈ ਥਿੰਕ ਤੁਸੀਂ ਥੋੜ੍ਹੀ ਦੇਰ ਪਹਿਲਾਂ ਪ੍ਰਿੰਸੀਪਲ ਸਾਹਿਬ ਦਾ ਸੁਣਿਆ ਹੋਏਗਾ ਕਿ ਅਗਰ ਇੱਕ ਬੰਦਾ 5 ਨੂੰ ਵੀ ਦੱਸਦਾ, ਸੋ ਇਟ ਮਲਟੀਪਲਾਈਜ਼, ਹੈ ਨਾ। ਸੋ ਸਾਡਾ ਇਹੀ ਹੈਗਾ ਕਿ ਵਰਡ ਆਫ ਮਾਊਥ ਨਾਲ ਇਹ ਸਪਰੈਡ ਹੋਵੇ। ਨਾਲਸਾ ਦਾ ਚੀਫ ਏਮ ਇਹੀ ਹੈਗਾ ਕਿ ਵੀ ਸ਼ੁੱਡ ਕਵਰ ਦੀ ਇੰਟਾਇਰ ਕੰਟਰੀ ਇਸ ਮੁਹਿੰਮ ਦੇ ਦੌਰਾਨ, ਐਂਡ ਸਾਡਾ ਇਹੀ ਉਪਰਾਲਾ ਹੈਗਾ। ਸੋ ਮਾਈ ਸੈਕਟਰੀ ਗਗਨ, ਸ਼ੀ ਹੈਜ਼ ਆਲਰੇਡੀ ਆਈਡੈਂਟੀਫਾਈਡ ਦੀ ਏਰੀਆਜ਼। ਇਸ ਸਾਰੀ ਮੁਹਿੰਮ ਦੇ ਦੌਰਾਨ ਅਸੀਂ ਡਿਫਰੈਂਟ ਡਿਫਰੈਂਟ ਟੀਮਸ ਬਣਾਈਆਂ ਹੋਈਆਂ ਨੇ। ਕੁਛ ਟੀਮ ਸਾਡੀਆਂ ਪਿੰਡਾਂ ਵਿੱਚ ਜਾ ਰਹੀਆਂ ਨੇ, ਕੁਛ ਸਲਮ ਏਰੀਆਜ਼ 'ਚ ਜਾ ਰਹੀਆਂ ਨੇ ਜਿੱਥੇ ਬੱਚਿਆਂ ਨੂੰ ਜਾਗਰੂਕ ਕਰਨਾ ਅਬਾਊਟ ਦੇਅਰ ਰਾਈਟਸ, ਐਸਿਡ ਅਟੈਕ ਵਿਕਟਮਸ ਹੈ, ਰੇਪ ਵਿਕਟਮਸ ਹੈਗੇ। ਸੋ ਵੀ ਹੈਵ ਕੋਨਸਟੀਟਿਊਟਿਡ ਡਿਫਰੈਂਟ ਟੀਮਸ ਕੀਪਿੰਗ ਇਨ ਵਿਊ ਦੀ ਸੈਂਸਿਟੀਵਿਟੀ, ਹੈ ਨਾ, ਕਿ ਉਹਨੂੰ ਉਹ ਜਿਹੜਾ ਵੀ ਹੈਗਾ ਉਹਨੂੰ ਕਿੰਨੀ ਕੁ ਸੈਂਸਿਟੀਵਿਟੀ ਨਾਲ ਡੀਲ ਕਰਨਾ, ਉਸੇ ਤਰੀਕੇ ਦੀਆਂ ਹੈਗੀਆਂ ਨੇ। ਬਿਕੋਜ਼ ਦਿਸ ਇਜ਼ ਨੋਟ ਅ ਟਾਸਕ ਕਿ ਇੱਕ ਬੰਦਾ ਨਹੀਂ ਇਹ ਕਰ ਸਕਦਾ। ਸੋ ਵੀ ਆਰ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ, ਐਡਮਿਨਿਸਟ੍ਰੇਸ਼ਨ ਨੂੰ, ਸਕੂਲਸ ਨੂੰ, ਬੱਚਿਆਂ ਨੂੰ, ਸੁਸਾਇਟੀ ਨੂੰ, ਹੈ ਨਾ, ਹੂਸ ਐਵਰ ਇਜ਼ ਵਿਲਿੰਗ, ਹੈ ਨਾ, ਵਲੰਟੀਅਰਸ ਨੂੰ, ਹਾਂ। ਸੋ ਯੂ ਨੋ ਲਾਈਕ ਦੈਟਸ ਵਟ ਆਈ ਸੇ ਕਿ ਅਸੀਂ ਇਹੀ ਬੱਚਿਆਂ ਨੂੰ ਵੀ ਜਿੱਥੇ ਅਸੀਂ ਗੁੱਡ ਬੈਡ ਟੱਚ ਸਿਖਾਉਂਦੇ ਹਾਂ, ਅਸੀਂ ਇਹੀ ਉਹਨਾਂ ਦੇ ਦਿਮਾਗ 'ਚੋਂ ਫੀਅਰ ਸਾਈਕੋਸਿਸ ਕੱਢ ਕੇ ਕਿ ਦੈਟ ਯੂ ਸ਼ੁੱਡ ਨੋਟ ਬੀ ਅਸ਼ੇਮਡ, ਕਿ ਇਸ ਜੇ ਤੁਹਾਡੇ ਨਾਲ ਕੋਈ ਗਲਤ ਹਾਦਸਾ ਹੁੰਦਾ ਉਹਨੂੰ ਸ਼ਰਮਸਾਰ ਨਾ ਹੋ, ਆਪਣੇ ਹੱਕ ਲਈ ਲੜੋ। ਅਸੀਂ ਤੁਹਾਡੇ ਨਾਲ ਹਾਂ, ਪੰਜਾਬ ਕਾਨੂੰਨੀ ਸੇਵਾ ਅਥਾਰਿਟੀ ਤੁਹਾਡੇ ਨਾਲ ਹੈ, ਇੱਥੇ ਡਿਸਟ੍ਰਿਕਟ ਲੀਵਲ ਸਰਵਿਸਿਜ਼ ਅਥਾਰਿਟੀ ਜਲੰਧਰ ਨਾਲ ਹੈ, ਅਸੀਂ ਤੁਹਾਡੇ ਹੱਕਾਂ ਲਈ ਲੜਾਂਗੇ। ਐਂਡ ਇਹਦੇ 'ਚ ਸਾਰਿਆਂ ਦੇ ਵਿੱਚ ਜਿਹੜੀ ਰੇਪ ਵਿਕਟਿਮ ਦੀ ਆਈਡੈਂਟੀ ਹੈਗੀ ਹੈ, ਇਨ ਮੋਸਟ ਆਫ ਦੀ ਕੇਸਿਸ ਉਹਨੂੰ ਅਸੀਂ ਕੋਨਫੀਡੈਂਸ਼ੀਅਲ ਰੱਖਦੇ ਹਾਂ ਐਂਡ ਉਹਨਾਂ ਨੂੰ ਕੰਪਨਸੇਸ਼ਨ ਦਿੰਦੇ ਹਾਂ। ਆਈ ਥਿੰਕ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਏਗਾ ਵਧੇਰੀਆਂ ਸਕੀਮਾਂ ਦੇ ਅੰਦਰ। ਹਾਂਜੀ।